हाँ जी भाई, सारे सत श्रीकाल। स्वागत है सारा नवे ब्लॉग के बच्चे। सेम ट्रक लाइट स्पीड है यार, चज फिर ट्राई एक्सल ट्रेलर बाई टायर हो गया, जब बाई टायर ठंड बहुत आ, बाली ज्यादा ठंड आ, सारी बर्फ जमी पी है। बुरा हाल ही होया पाया, बस हूँ हम की दसा ये छड के आना आप भरया हो ठंड वाली पहले अंदर बह जाइए। भाई इन्नी ज्यादा ठंड हुई पी है ना, -25-26 गया हो टेम्परेचर, अच बुरा हाल है कल मिला के। आप ट्राला छड के आना, तो एक उतों का खाली पता नहीं भरया ट्राला लैके आना, डेढ़ घंटे की ड्राइव है जमा खेत जी जाना, तुम आप नव वीडियो बना रहे हैं तो थोड़ा बनाई रखा तो दिखावे जो नवे नव शहर नवे राह है ना। तो ठंड बाली है भाई, बाली ज्यादा ठंड आ। हूँ इदा करो, मैं 2 मिनट दो, मैं फोन ला के पुछ दो, ट्राला पिक कर लिया तो PTI भर दो, मैं लॉग बुक मेरी लॉग इन कर दो, फिर आप दोबारे मिलने। ली तोर लिया तिलक गया तिलक गया सी, इधर नू वग गया सारा, इधर नू पूरी काम हो गया सी, पूरे ट्रक खड़े सी, ऐ भी हो जाता है भाई। बहुत औखा आ गया पाया यार, बाली ठंड आ, बाली नजायज ज्यादा ठंड हुई पी है। कंटेनर इन्ना चाहते मोरू, कहते यमदूत का झोटा एक आ गया, आ जान दे भाई खड़ाला की भालदा है। खड़ाया नहीं मां दे पुत ने, अहीं टपाऊंगा ना, मैं तो अहीं टपाऊंगा, कर ला की करे यार। चल भाई चल, हवा बाली ज्यादा चली जाती है, इन्नी नजायज ज्यादा हवा चली जाती है ना, बस बुरे हाल ही है। कपड़े हाल देख लो, अज सवेरे ना उत्थे एक इंटरनेशनल खड़ा सीगा, मैनू कहने एक ट्राला ड्रॉप करिया ईसंस दे यार्ड दे विच, ते भाई वो जो ट्रक स्टार्ट कर लग्या, ट्रक स्टार्ट ना हो बैटरिया बूटरिया सौ गई खड़े दियाँ, तारा तूरा जी लाइया उन्हू फर्क ना, क्या वो कहना मैं भी नहीं स्टार्ट होंगे, क्या ए कि स्टार्ट हो जूंगा ना मैं जमा खह के नंघाया अपने मूहरे भी कोई सुनस वाला जाता। मैं इदा करदा, मैं कह हूँ मैनू सिक्योरिटी जी करा लैन दो, फिर दोबारे वीडियो कंटिन्यू करते हैं आप। मैं थोड़ा गड्डी वाला दिखाऊँ जिन्हें मेरे तो हूँ हॉर्न खाधा, स्टॉप साइन तो मेरी बारी सी, तो साला भी ट्रक तो तुरद ही तुरूगा तो मूहरों जंप करता सी, फिर हॉर्न मारदा मौका तो आप तो भाल दी होंगे, फिर बंदे ने भी कहना मैं भी खाण का मौका भाल दी हाँ, कहना यह जे भी होंगे साले झुटलू जी कोई है। हूँ लू पुछने वाला हो बई की करी जाना है, भी साले तू कि ट्रक फसाई जाना आपका, कितने टेढ़ा किया गा यार, बंद जमा ही सर पे यार, हाँ साले ने कितने लैंड पा के कितों की कितने ट्रक फसा रखे,
ਜਿਹੜੇ ਮੇਰੇ ਵਰਗੇ ਨੇ ਫਿਰ ਦੱਸ ਉਹ ਕਿੱਧਰ ਜਾਣਗੇ। ਕਹਾਂ ਵੀ ਪੂਰਾ ਪੂਰਾ ਤਾਂ ਥਾਂ ਹੈਗਾ, ਟਰਾਲਾ ਟਰੱਕ ਮੁੜ ਦਿੰਦਾ। ਬਾਹਲਾ ਦੁਖੀ ਕਰਦੇ ਆ ਬਾਬੇ ਵਿੱਚ, ਪੁਰਾਣੇ ਜਿਹੜੇ ਪੁਰਾਣੇ ਹੋ ਗਏ ਉਹ ਜ਼ਿਆਦਾ ਓਵਰ ਕੌਨਫੀਡੈਂਟ ਹੋਏ ਪਏ ਆ। ਕਈ ਵਾਰ ਹੁਣ ਨਵਿਆਂ ਨੂੰ ਮੇਰੇ ਵਰਗਿਆਂ ਨੂੰ ਉਂਗਲੀ ਸੂਹ ਹੁੰਦੀ ਹੈ ਨਾ, ਪਰ ਆਪਾਂ ਤਾਂ ਜਿਵੇਂ ਹੁਣ ਪਿੱਛੇ ਕੰਮ ਕੀਤਾ ਤਾਂ ਕਰਕੇ ਪਤਾ ਹੈ ਨਾ ਵੀ ਇੱਦਾਂ ਇੱਦਾਂ ਕਰਕੇ ਚੀਜ਼ ਚੱਲਦੀ ਆ। ਪਰ ਕਈਆਂ ਨੇ ਆ ਕੇ ਹੁਣ ਸਾਰਾ ਕੁਛ ਹੋਰ ਹੀ ਸਿੱਖਿਆ ਹੁੰਦਾ, ਉਹ ਜ਼ਿਆਦਾ ਤਪਾਉਂਦੇ ਆ ਸਾਲੇ, ਉਹ ਕਹਿੰਦੇ ਆ ਵੀ ਸਾਡੇ ਵਰਗਾ ਤਾਂ ਵਿਗਿਆਨੀ ਕੋਈ ਹੈ। ਚਲੋ ਹੁਣ ਤੁਹਾਨੂੰ ਮਿਲਦੇ ਆਪਾਂ ਹਾਈਵੇ 'ਤੇ ਜਾ ਕੇ, ਮੈਂ ਮਾੜਾ ਜਿਹਾ ਸ਼ਹਿਰ ਕੱਢ ਲਈਏ। ਲੈ ਵੀ ਮਿੱਤਰੋ ਪਾ ਲਿਆ ਟਰੱਕ ਹਾਈਵੇ 'ਤੇ, ਆ ਮਤਲਬ ਐਂਟਰੀ ਆ, ਆ ਉਧਰਲੇ ਪਾਸਿਓ ਐਂਟਰੀ ਆ। ਲੈ ਵੀ ਟਨਲ 'ਚ ਵਾੜ ਦਈਏ ਬਈ, ਮਸਾਂ ਮਸਾਂ ਸਾਹ ਭਰਦਾ, ਮਸਾਂ ਇੰਨਾ ਜ਼ਿਆਦਾ ਮਸਾਂ ਸਾਹ ਭਰਦਾ, ਫੂੰ ਫੂੰ ਕਰਕੇ ਉਹ ਕਰਦਾ ਗਾ। ਬਹੁਤ ਜ਼ਿਆਦਾ ਭਾਰਾ ਲੋਡ ਆ, ਬਹੁਤ ਨਜਾਇਜ਼ ਜ਼ਿਆਦਾ ਭਾਰਾ ਲੋਡ ਆ ਜਿਹੜਾ ਅੱਜ ਕੋਲ ਆ। ਮੈਨੂੰ ਮੇਰੀ ਕੰਪਨੀ ਦਾ ਡਰਾਈਵਰ ਟੱਕਰਿਆ, ਕਹਿੰਦਾ ਕਹਿੰਦਾ ਕਿ ਭੈਣ ਜੋ ਅੱਗੇ ਜਾਂਦੇ ਆ, ਇੰਨੀ ਲੇਟ ਥੋੜ੍ਹੀ ਜਾਂਦੇ ਹੁੰਦੇ ਆ। ਮੈਂ ਬਈ ਮੇਰਾ ਕੀ ਕਸੂਰ ਆ, ਜਿਹੜੇ ਇਹਨਾਂ ਦੇ ਘੋੜੇ ਰੱਖੇ ਹੋਏ ਆ ਨਾ ਘੋੜੇ, ਉਹ ਪਹਿਲਾਂ ਕਹਿੰਦੇ ਸਾਡੇ ਤੇਲ ਦੀ ਮਾਲਿਸ਼ ਕਰੋ, ਕਹਿੰਦੇ ਅਸੀਂ ਫੇਰ ਤੁਰਾਂਗੇ। ਅਤੇ ਫਿਰ ਹੱਸਣ ਲੱਗ ਗਿਆ, ਕਹਿੰਦਾ ਗੱਲ ਤਾਂ ਸਹੀ ਆ, ਕਹਿੰਦਾ ਬਈ ਤੇਲ ਦੀ ਮਾਲਿਸ਼ ਕਰਾਉਂਦੇ ਆ ਪਹਿਲਾਂ ਇਹਨਾਂ ਦੇ ਘੋੜੇ, ਫੇਰ ਤੁਰਦੇ ਨੇ। ਹਾਈਵੇ ਹਾਈਵੇ ਅੱਜ ਠੀਕ ਆ, ਖਾਲੀ ਜਿਹਾ ਲੱਗੀ ਜਾਂਦਾ, ਲੱਗੀ ਜਾਂਦਾ, ਐਂ ਨਹੀਂ ਪਤਾ ਵੀ ਅੱਗੇ ਜਾ ਕੇ ਕਿਵੇਂ ਹੋਣਾ। ਟ੍ਰੈਫਿਕ ਤਾਂ ਸਹੀ ਆ, ਇੱਥੋਂ ਪਤਾ ਲੱਗਦਾ 0.5 'ਤੇ ਜਦੋਂ ਐਂਗਲ ਕਰ ਲੈਂਦੇ ਹਾਂ, ਅਜੇ ਤੱਕ ਹੁਣ 80 'ਤੇ ਹੋਇਆ। ਬਾਰਵਾਂ ਗੇਅਰ ਹੀ ਹੁਣ ਫੜਿਆ ਨੇ, ਲਾਈਨ ਖਤਮ ਹੋ ਰਹੀ ਆ, ਬੋਰਡ ਕਹਿੰਦਾ ਇੱਧਰ ਹੋ ਜਾ, ਹੋ ਗਿਆ ਜੀ। ਮਗਰ ਵੀ ਘੋੜਾ ਆ ਰਿਹਾ ਇੱਕ ਚਿੱਟੇ ਰੰਗ ਦਾ, ਥਾਂ ਦੇ ਦਿੱਤੀ ਬਾਈ ਨੇ, ਬਹੁਤ ਬਹੁਤ ਧੰਨਵਾਦ। ਚਲੋ ਛਿਆਲ ਸਟੀਲ ਦਾ ਐਗਜ਼ਿਟ ਆਉਣ ਲੱਗਿਆ, ਡੈਰੀ 410 ਤੋਂ ਪਤਾ ਜੀ ਡਰਾਈਟਨ ਕਿ ਕਿਹੜਾ ਸ਼ਹਿਰ ਆ। ਪਹਿਲਾਂ ਮੈਨੂੰ ਲੱਗਿਆ ਡਰਾਈਡਨ, ਮੈਂ ਕਿਹਾ ਹੈ ਸਾਲਾ ਵਿਨੀਪੈਗ ਕੋਲ ਕੌਣ ਜਾਊਗਾ ਐਡੀ ਦੂਰ। ਪਰ ਐਡਰੈਸ ਭਰ ਕੇ ਦੇਖਿਆ ਵੀ ਉਹ ਡਰਾਈਡਨ ਅਤੇ ਡਰਾਈਟਨ ਦੇ ਵਿੱਚ ਫਰਕ ਆ। ਗਲਫ ਤੋਂ ਮੈਨੂੰ ਲੱਗਦਾ 15-20 ਮਿੰਟ, ਅੱਧੇ ਘੰਟੇ ਦੀ ਡਰਾਈਵ ਆ ਗਲਫ ਤੋਂ, ਅਤੇ ਆਪਾਂ ਪਰ ਇੱਧਰ 410 ਔਰੰਜਵਿਲ ਹੋ ਕੇ ਇੱਧਰ ਦੀ ਜਾਵਾਂਗੇ। ਤਾਂ ਬਣੇ ਰਹੇ ਹੋ ਬਈ ਮਿੱਤਰੋ ਨਾਲ, ਸ਼ਹਿਰ ਤੋਂ ਬਾਹਰ ਮਾਹੌਲ ਦਿਖਾਵਾਂਗੇ ਅੱਜ ਤੁਹਾਨੂੰ। ਚਲੋ ਬਈ ਲੈ ਵੀ ਸ਼ਾਹ ਜੀ ਹੁਣੇ ਕਹਿੰਦੇ ਸ਼ਹਿਰ 'ਚੋਂ ਬਾਹਰ ਤਾਂ ਨਿਕਲੇ ਆਏ ਨੇ, ਮੈਨੂੰ ਸਾਡੇ ਕੰਪਨੀ ਦੇ ਮੁੰਡੇ ਦਾ ਹੀ ਫੋਨ ਆ ਗਿਆ ਸੀ, ਮੈਂ ਉਹਦੇ ਨਾਲ ਗੱਲਾਂ ਜੀਆਂ ਲੱਗ ਗਿਆ। ਅਤੇ ਬਈ ਲੋਡ ਬਹੁਤ ਜ਼ਿਆਦਾ ਭਾਰਾ, ਬਹੁਤ ਜ਼ਿਆਦਾ ਭਾਰਾ, ਹਿੱਲ ਜੀ ਆਈ ਸੀ ਅਤੇ 40 'ਤੇ ਰਹਿ ਗਿਆ ਸੀ ਟਰੱਕ, ਆ ਦੇਖ ਲਓ ਹੁਣ ਵੀ ਘਟੀ ਤੁਰਿਆ ਜਾਂਦਾ, ਘਟੀ ਤੁਰਿਆ ਜਾਂਦਾ, ਬਹੁਤ ਜ਼ਿਆਦਾ ਭਾਰਾ ਲੋਡ ਆ, ਬਹੁਤ ਨਜਾਇਜ਼ ਜ਼ਿਆਦਾ ਭਾਰਾ ਲੋਡ ਆ। ਔਰੰਜ ਵੇਲੇ ਪਹੁੰਚ ਗਏ, ਆ ਬੱਤੀਆਂ ਤੋਂ ਲੈਣਾ ਆਪਾਂ ਲੈਫਟ, ਬਾਲਾ ਜ਼ਿਆਦਾ ਭਾਰਾ ਲੋੜ ਆ ਬਈ, ਬਾਲਾ ਨਜਾਇਜ਼ ਜ਼ਿਆਦਾ ਭਾਰਾ ਲੋੜ ਆ। ਪਹਿਲਾਂ ਤਾਂ ਅਸੀਂ ਇੱਧਰ, ਪਹਿਲਾਂ ਮੈਂ ਵੀ ਇੱਧਰ ਵੀ ਆਇਆ ਹੋਇਆ ਗਾ, ਇੱਧਰ ਅਸੀਂ ਗੱਡੀ ਲੈ ਕੇ ਗਏ ਸੀਗੇ, ਮੇਰੇ ਰਾਹ ਯਾਦ ਆ ਗਿਆ। ਹਾਂ ਅਤੇ ਗਾਂ 'ਚ ਜਾ ਕੇ ਮੈਂ ਵੀਡੀਓ ਵੀ ਬਣਾਈ ਸੀਗੀ ਗੱਡੀ ਦੀਆਂ, ਰੀਲਾਂ ਰੂਲਾਂ ਹੀ ਬਣਾਈਆਂ ਸੀਗੀਆਂ। ਲੈ ਵੀ ਕਹਿੰਦੇ ਬੱਤੀ ਹੋ ਗਈ ਹੈ, ਯਾਰ ਮੇਰੀ ਕੰਪਨੀਆਂ ਨੂੰ ਕੋਈ ਸਮਝਾ ਦਿਓ ਵੀ ਟਰੱਕ ਦਾ ਕੰਮ ਆਉਣ ਵਾਲਾ ਕਰਾ ਦੇਣ ਯਾਰ, ਨੰਬਰ ਦਈਏ ਕਿ। ਬਹੁਤ ਜ਼ਿਆਦਾ ਭਾਰਾ ਲੋੜ ਆ ਯਾਰ, ਕੰਮ ਖਰਾਬ ਹੋਇਆ ਪਿਆ। ਚਲੋ ਇਹ ਤਾਂ ਕੋਈ ਗੱਲ ਨਹੀਂ, ਲੈ ਵੀ ਲੈ ਵੀ ਸ਼ਾਹ ਜੀ ਉਹਨਾਂ ਨੂੰ ਕਹਿੰਦੇ 32-36 ਹੋ ਗਈ। ਮੌਸਮ ਬਹੁਤ ਖਰਾਬ ਆ, ਹਵਾ ਬਹੁਤ ਚੱਲੀ ਜਾਂਦੀ ਹੈ, ਦੇਖ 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 ਕਿਵੇਂ ਉੱਡਦੀ ਹੈ ਨਾ ਸਨੋ, ਪਰ ਪੈਂਦੀ ਆ ਸਨੋ ਅੱਗੇ, ਹੈ ਪੈਂਦੀ ਆ ਸਨੋ ਅੱਗੇ, ਬਾਹਰ ਆਉਣ ਅੰਦਰ ਆ ਕੇ ਮੁੰਡੇ ਕੋਕਾ ਹਿੱਲ 'ਤੇ ਚੜ੍ਹਾਉਂਦੇ ਆ ਕੇ ਟਾਇਰਾਂ ਦੇ ਪਾ ਕੇ ਝਾਂਜਰਾਂ, ਹੈ ਉੱਦਾਂ ਪੂਰੀ ਧੁੱਪ ਨਿਕਲੀ ਹੋਈ ਆ, ਪੂਰੀ ਧੁੱਪ ਨਿਕਲੀ ਹੋਈ ਆ। ਆਪਾਂ ਠੰਡ ਕਿਹੜੀ ਆ ਨਾ, ਸੁੱਕੀ ਠੰਡ ਨਹੀਂ ਹੁੰਦੀ ਜਿਵੇਂ ਸੁੱਕੀ ਠੰਡ, ਉਹ ਠੰਡ ਆ ਇੱਧਰ। ਹਾਂ ਮੈਨੂੰ ਯਾਦ ਆ ਗਿਆ, ਮੈਂ ਜਮਾਂ ਪਹਿਲਾਂ ਆਇਆ ਹੋਇਆ ਇੱਧਰ, ਅਸੀਂ ਫੋਗ ਲਿਫਟ ਦਾ ਕੰਮ ਲੱਭਣ ਆਏ ਸੀਗੇ, ਅਤੇ ਉਦੋਂ ਆਏ।
ਆਏ ਸੀ ਅਸੀਂ ਇੱਧਰ। ਚਲੋ ਹੁਣ ਤੁਹਾਨੂੰ ਮਾੜਾ ਜਿਹਾ ਫਿਰ ਗਾਹਾਂ ਜਾ ਕੇ ਮਿਲਦੇ ਹਾਂ, ਅਤੇ ਮੈਨੂੰ ਮਾੜਾ ਜਿਹਾ ਮੇਰੀ ਬਾਟ ਨੇੜੇ ਕਰਨ ਦਿਓ ਅਤੇ ਇੱਕ ਕਰਨ ਦਿਓ ਚੈੱਕ ਮੈਪ, ਅਤੇ ਕਰਦੇ ਹਾਂ ਫਿਰ ਮਾਰਦੇ ਹਾਂ ਆਪਾਂ ਗੱਲਾਂ ਬਾਤਾਂ, ਪਹੁੰਚ ਕੇ ਮਿਲਦਾ ਤੁਹਾਨੂੰ ਮੈਂ। ਕੋਈ ਬਹੁਤ ਭਾਰਾ ਲੋੜ ਆ, ਬਾਕੀ ਤੁਸੀਂ ਆਹ ਦੇਖ ਲਓ ਬਰਫ ਲੈ ਕੇ ਜਾਣੀ ਆ ਇੰਡੀਆ ਵਾਲਿਓ, ਦੇਖ ਲਓ ਭਾਈ ਬੁਰਾ ਹਾਲ ਹੀ ਹੋਇਆ ਪਿਆ ਯਾਰ, ਕੀ ਕਰੀਏ, ਠੰਡ ਬਾਹਲੀ ਜ਼ਿਆਦੇ ਆ, ਬਾਹਲੀ ਜ਼ਿਆਦੇ ਠੰਡ ਆ, ਬਾਹਲੀ ਨਜਾਇਜ਼ ਜ਼ਿਆਦੇ ਠੰਡ ਆ, ਬਾਹਲੀ ਨਜਾਇਜ਼ ਜ਼ਿਆਦੇ। ਇੱਧਰ ਬਰਫਾਂ ਹੈ ਨਹੀਂ ਇੱਥੇ, ਅਤੇ ਇੱਥੇ ਇੱਧਰ ਇੰਨੀ ਪਈ ਹੈ, ਰੂਲ ਆ ਦੱਸ ਇਹ ਇੱਥੇ ਇੰਨੀ ਪਈ ਹੈ, ਇੱਧਰ ਸਾਰੀ ਇੱਧਰ ਉੱਡ ਕੇ ਇੱਧਰ ਆ ਗਈ, ਰੁਕਦਾ ਰੱਖਦਾ ਨਹੀਂ ਹੈਗਾ ਅੱਜ ਘੋੜਾ, ਪਾਰਾ ਬਹੁਤ ਆ, ਲਾਈਟਾਂ ਹਰੀਆਂ ਕਰ ਦਿਓ ਸਾਰੀਆਂ, ਰੁਕਣ ਦਾ ਤਾਂ ਮਤਲਬ ਹੀ ਨਹੀਂ ਬਣਦਾ। ਰੁੜਾ ਹੀ ਜਾਂਦਾ ਬਸ ਬਈ, ਰੁੜਾ ਹੀ ਜਾਂਦਾ, ਪਹਿਲਾਂ ਚੜ੍ਹਾਈ ਚੜ੍ਹ ਕੇ ਆਇਆ ਨਾ, ਕੰਟਰੋਲ 'ਚ ਕਰਨਾ ਪੈਣਾ, ਨਹੀਂ ਤਾਂ ਫਿਰ ਰੁੜਦਾ ਰੁੜਦਾ ਕਿਸੇ ਪਾਸੇ ਹੋਰ ਵੀ ਰੁੜ ਜਾਂਦਾ ਹੁੰਦਾ, ਚਲ ਰੱਬ ਕਰੇ ਇਹੋ ਜਿਹਾ ਕੁਛ ਤਾਂ ਨਾ ਹੀ ਹੋਵੇ। ਚਲੋ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ, ਅੱਜ ਤਾਂ ਬਾਈ ਪਤਾ ਹੀ ਨਹੀਂ ਕਿੱਥੇ ਲਿਆ ਕੇ ਫਸਾਇਆ ਹੈਗਾ, ਸਨੋਹ ਤਾਂ ਦੇਖ ਲਓ ਜੀ, ਸੜਕਾਂ ਕਾਲੀਆਂ ਛੱਡ ਦੇਸੀ ਨਹੀਂ ਰਹੀਆਂ ਵੀ ਸੜਕ ਹੈਗੀ ਵੀ ਹੈ ਕਿ ਨਾ, ਥੱਲੇ ਬੁਰਾ ਹਾਲ ਹੀ ਹੈ, ਬੁਰਾ ਹਾਲ, ਕਿਉਂ ਠੀਕ ਆ, ਜਮਾਂ ਬੁਰਾ ਹਾਲ ਹੋਇਆ ਪਿਆ, ਬੁਰਾ ਹਾਲ, ਆਹ 80 ਜੀ ਲਿਖੀ ਪਈ ਹੈ, ਕਿਹੜੇ ਮੂੰਹ ਨਾਲ ਬੰਦਾ ਇਹ 80 ਨੇ ਚਲਾਊ ਬਈ, ਅਤੇ ਚਲਾਊ ਵੀ ਕਿਹੜਾ, ਸੱਟ ਖਾਣੀ ਆ ਬੰਦੇ ਨੇ, ਹਾਲ ਦੇਖ ਲਓ ਲੈ ਜੀ, ਆਹ ਕਮਾਈ ਕਰਦੇ ਹਾਂ ਅਸੀਂ ਇੱਦਾਂ, ਇਹਦੇ 'ਚ ਮੈਂ ਬ੍ਰੇਕ ਮਾਰਾਂ ਟਰੱਕ ਨੇ ਬ੍ਰੇਕ ਵੀ ਨਹੀਂ ਲੈਣੇ, ਟਰੱਕ ਤੜਕ ਕੇ ਹੀ ਨਹੀਂ ਪਤਾ ਕਿਹੜੇ ਪਾਸੇ ਕਿੱਧਰੋਂ ਕਿੱਧਰ ਜਾਊਗਾ, ਹੈਂ ਜਮਾਂ ਬੁਰਾ ਹਾਲ ਹੀ ਹੈ। ਸੜਕ ਤਾਂ ਕਾਲੀ ਦੀ ਨਹੀਂ, ਚਲੋ ਮੈਨੂੰ ਹੌਲੀ ਹੌਲੀ ਜਾਣ ਦਿਓ ਅਤੇ ਆਪਾਂ ਫੇਰ ਕਰਦੇ ਹਾਂ ਗੱਲਾਂ ਬਾਤਾਂ, ਪਹੁੰਚ ਕੇ ਮਿਲਦਾ ਹਾਂ। ਕਿਉਂ ਬਾਈ ਚੱਕਣੇ ਆ ਪੈਸੇ ਸੱਪ ਦੀ ਸੀਰੀ ਤੋਂ, ਹੈਂ ਹਾਲ ਦੇਖ ਲਓ ਤੁਸੀਂ, ਹਾਲ ਕਿਹੜਾ ਆਉਣਾ ਚਾਹੂਗਾ ਇੱਥੇ ਲਾ ਕੇ ਲਊਗਾ, ਕਿਹੜਾ ਕਿਹੜੇ ਨੇ ਪੰਗਾ ਲੈਣਾ ਬਈ, ਹੈਂ ਲੈਣਾ ਕਿਸੇ ਨੇ ਆ ਕੇ ਪੰਗਾ, ਤਾਂ ਮੈਨੂੰ ਦੱਸ ਦਿਓ, ਬਹੁਤ ਬੁਰਾ ਹਾਲ ਆ ਦੇਖ ਲਓ, ਸਾਰੇ ਪਾਸੇ ਸਮੂਹ ਹੀ ਸਮੂਹ ਹੋਈ ਪਈ ਆ, ਕੀ ਆਖੀਏ ਬਸ, ਹੌਲੀ ਹੌਲੀ ਜਾਈ ਜਾਂਦਾ ਮੈਂ ਤਾਂ ਜਮ੍ਹਾਂ 40-45 'ਤੇ, ਮਗਰ ਗੱਡੀਆਂ ਵਾਲੇ ਵੀ ਗਾਲਾਂ ਕੱਢਦੇ ਹੋਣਗੇ ਵੀ 80 ਦਾ ਸੁਣਨਾ 40 ਦੇ ਕੱਢ ਜਾਣਾ। ਅਸੀਂ ਪਹੁੰਚ ਤਾਂ ਗਿਆ, ਹਾਲ ਬੁਰਾ ਹੀ ਆ, ਬੰਦਾ 5 ਮਿੰਟ ਵੀ ਥੱਲੇ ਥੱਲੇ ਸਾਰਾ ਹੀ ਬਰਫ ਆ, ਥੱਲੇ ਸਾਰੀ ਬਰਫ ਜਮਾਂ। ਹਾਂ ਟ੍ਰੇਲਰ ਕਰਤਾ ਵੀ ਡਰੋਪ, ਸ਼ਾਇਦ ਮੂੰਹ ਲਾਲ ਹੋ ਗਿਆ ਹੋਵੇ ਠੰਡ ਨਾਲ, ਬਾਹਲੀ ਜ਼ਿਆਦਾ ਠੰਡ ਆ, ਇੱਥੇ ਕੰਮ ਪਤਾ ਨਹੀਂ ਕੀ ਕਰਦੇ ਨੇ ਬਈ, ਫੈਕਟਰੀ 'ਚ ਉਹ ਖੜਾ ਟ੍ਰੇਲਰ ਜਿਹੜਾ ਲੈ ਕੇ ਜਾਣਾ ਖਾਲੀ, ਹੈਂ ਮੇਰੇ ਨਾਲ ਇੱਕ ਦਮ ਫਿਰ ਗੇੜਾ ਮਾਰਨਾ ਪੈਣਾ, ਇੱਥੇ ਆਹ ਵੀ ਲੈਣਾ ਆਉਣਾ ਪੈਣਾ, ਜਾਂ ਤਾਂ ਮੈਂ ਆਊਂ ਜਾਂ ਕੋਈ ਹੋਰ ਆਊਗਾ ਆਪਣੇ ਯਾਰ ਮਿੱਤਰ, ਦੇਖ ਲਓ ਵੀ ਟਾਇਰ ਰੇਲ ਉਠਾ ਲੈਂਦੇ, ਉਹ ਚੱਕਣਾ ਹੁਣ ਲਾਈਟ ਸਪੀਡ ਦਾ, ਮੈਂ ਟ੍ਰੇਲਰ ਚੱਕ ਕੇ ਫਿਰ ਮਿਲਦੇ ਆਪਾਂ ਤੁਹਾਨੂੰ, ਠੰਡ ਬਹੁਤ ਆ। ਹੁਣ ਆਹ ਤੁਸੀਂ ਟਰਾਲਾ ਦੇਖ ਲਓ ਕਿੰਨਾ ਉੱਚਾ ਕੱਢਿਆ ਹੋਇਆ, ਇਹ ਪਊ ਕਿਵੇਂ ਸਾਲਾ, ਹੁਣ ਕਰਨਾ ਪੈਣਾ ਲੋਟ, ਇਦੂ ਪਹਿਲਾਂ ਆਪਾਂ ਗੇੜਾ ਮਾਰ ਲਈਏ, ਸਨੋਹ ਦੇਖ ਲਓ ਟਾਇਰਾਂ 'ਚ, ਹਾਲ ਆ ਸਾਲਾ, ਡਾਲੇ ਡੁੱਲੇ ਲੱਗੇ ਪਏ ਆ, ਪਾਵਾਂਗੇ ਨਾ ਇਹਦੀ, ਵਾਹਿਗੁਰੂ। ਚਲੋ ਮੈਂ ਹੁੱਕ ਕਰ ਲਾਂ, 5-10 ਮਿੰਟਾਂ 'ਚ ਬਈ ਬੁਰਾ ਹਾਲ ਹੋ ਗਿਆ, ਉਹ
ਕੰਨ ਕੁੰਨ ਦੇਖ ਲਓ ਕਿਵੇਂ ਠਰੇ ਨੇ, ਨੱਕ ਬੋਲਾ ਬੜਾ ਬੁਰਾ ਹਾਲ ਹੈ। ਹਾਏ ਗੱਲਾਂ ਆਕੜ ਗਈਆਂ ਤੁਹਾਨੂੰ, ਸਾਹ ਚੜ ਗਿਆ, ਬਹੁਤ ਠੰਡਾ ਬਈ, ਬਹੁਤ ਠੰਡਾ, ਬਹੁਤ ਬੁਰਾ ਹਾਲ ਆ। ਚਲੋ ਚੱਲਦੇ ਹਾਂ ਹੁਣ ਇੱਥੋਂ, ਬਸ ਬਹੁਤ ਹੋ ਗਿਆ ਹੁਣ ਉਰੇ, ਆ ਚਲੀਏ ਲੈ ਵੀ। ਹਾਂ ਮਾਲਕ ਖੈਰ ਸੁੱਖ ਰੱਖੇ, ਵਾਪਸ ਤੁਰ ਪਿਆ, ਡੇਢ ਕੁ ਘੰਟੇ 'ਚ ਘਰੇ ਵਗ ਜਾਂਗੇ। ਪਰ ਹੁਣ ਆਏ ਆ ਵੀ ਹੁਣ ਟਰਾਲਾ ਖਾਲੀ ਆ ਅਤੇ ਹੁਣ ਸਕਿੱਡ ਹੋਣ ਦਾ ਜ਼ਿਆਦਾ ਡਰ ਆ। ਪਹਿਲਾਂ ਸਕਿੱਡ ਹੋਣ ਦਾ ਕੋਈ ਡਰ ਨਹੀਂ ਹੁੰਦਾ ਕਿਉਂਕਿ ਟਰਾਲਾ ਭਰਿਆ ਹੋਇਆ ਸੀਗਾ ਪਹਿਲਾਂ ਆਪਣੇ ਕੋਲ, ਅਤੇ ਉਹ ਖੜਾ ਆਹ ਟਰਾਲੇ ਤੋਂ ਅਗਲੇ ਪਾਸੇ ਆਪਣਾ ਟਰੱਕ ਜਿਹੜਾ ਮੈਂ ਲੈ ਕੇ ਆਇਆ ਸੀਗਾ ਭਰਿਆ, ਛੱਡ ਕੇ ਚੱਲੇ ਆਪਾਂ ਜਿਹੜਾ, ਅਤੇ ਆ ਜਿਹੜਾ 1286 ਵਾਲਾ ਪਹਿਲੇ ਨੰਬਰ 'ਤੇ ਜਿਹੜਾ ਟਰਾਲਾ ਖੜਾ ਇਹ ਆਪਾਂ ਛੱਡ ਕੇ ਗਿਆ ਮੈਂ ਭਰਿਆ ਹੋਇਆ, ਅਤੇ ਆਹ ਆਪਾਂ ਖਾਲੀ ਲੈ ਕੇ ਚੱਲੇ ਹਾਂ ਆ ਜਿਹੜਾ। ਬਾਕੀ ਨੇ ਟਰਾਲੇ ਪਹਿਲਾਂ ਖੜੇ ਆ ਕੋਈ, ਹੋ ਸਕਦਾ ਹੁਣ ਦੁਬਾਰੇ ਇੱਕ ਦਿਨ ਗੇੜਾ ਮਾਰਨਾ ਪੈ ਜੇ ਵੀ ਇਹ ਲੈ ਕੇ ਜਾਣੇ ਪੈ ਜਾਣ ਜਿਹੜਾ ਅੱਜ ਛੱਡ ਕੇ ਗਏ ਆਪਾਂ, ਅਤੇ ਹੁਣ ਰੱਬ ਦਾ ਨਾਂ ਲੈਂਦੇ ਹੋਏ ਵਾਪਸ ਚੱਲਦੇ ਹਾਂ, ਅਤੇ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਤੂੰ ਕਿਵੇਂ ਸੀਂ ਸੀਂ ਕਰੀ ਜਾਂਦੀਆਂ ਬ੍ਰੇਕਾਂ ਹੁੰਦੀਆਂ ਨੇ ਕੋਈ, ਇਹ ਸੀਂ ਸੀਂ ਕਰੀ ਜਾਂਦੀਆਂ ਨੇ ਪਤਾ ਨਹੀਂ ਕਾਹ ਤੋਂ, ਚੱਲ ਇਹ ਤਾਂ ਹਟ ਜਾਣਗੀਆਂ। ਉੱਧਰੋਂ ਗੱਡੀ ਆਈ ਜਾਂਦੀ ਹੈ, ਬਲਜਿੰਦਰ ਦਾ ਫੋਨ ਆ ਜਾਂਦਾ ਚੱਕ ਲੈਣ ਦੋ। ਟ੍ਰੈਫਿਕ ਦੇਖੋ ਬਾਈ ਜੀ, ਟ੍ਰੈਫਿਕ ਬਹੁਤ ਲੰਮਾ ਟ੍ਰੈਫਿਕ ਆ, 3 ਕਿਲੋਮੀਟਰ ਦਾ ਆਰਾਮ ਨਾਲ ਇਹਨੂੰ ਮੈਂ ਮਤਲਬ 3 ਕਿਲੋਮੀਟਰ ਤਾਂ ਮੈਨੂੰ ਦੇਖਦੇ ਨੂੰ ਹੋ ਗਏ, ਅਤੇ ਔਰਲਾ ਸੜਕ ਦੇਖ ਲਓ ਸਾਰੀ ਖਾਲੀ ਪਈ ਆ, ਪਰਲੀ 'ਤੇ ਟ੍ਰੈਫਿਕ ਦੇਖੋ ਕਿਉਂ ਭਰਿਆ ਪਿਆ ਨਾ ਸਾਰਾ, ਦੇਖੋ ਸਾਰਾ ਇੱਥੇ ਆ ਕੇ ਇੱਥੋਂ ਤੱਕ ਆਪਾਂ ਪਹੁੰਚ ਗਏ ਬਾਈ ਬਰੈਂਪਟਨ, ਅਤੇ ਬਰੈਂਪਟਨ ਪਹੁੰਚ ਗਏ ਹਾਂ, ਮੈਨੂੰ ਲੱਗਦਾ ਮੈਨੂੰ 2 ਘੰਟੇ ਲੱਗ ਗਏ ਆਉਣ 'ਤੇ, ਅਤੇ ਬਸ ਹੁਣ ਆਪਾਂ 6 ਦੀ ਟ੍ਰੇਲਰ ਡਰੋਪ ਕਰਕੇ ਫਿਰ ਚੱਲਦੇ ਹਾਂ ਘਰਾਂ ਨੂੰ, ਅਤੇ ਮਿਲਦੇ ਹਾਂ ਤੁਹਾਨੂੰ ਟ੍ਰੇਲਰ ਡਰੋਪ ਕਰਨ ਵਾਲੀ ਥਾਂ 'ਤੇ, ਦਿਖਾ ਰਿਹਾ ਲਾਈਟ ਸਪੀਡ ਦੇ ਯਾਰਡ 'ਚ ਫੇਰ ਬਣੇ ਰਹੇ ਨਾਲ। ਬਸ ਆ ਗਿਆ ਟੈਕਸੀ ਦਾ ਐਗਜ਼ਿਟ ਅੱਗੇ, ਟੈਕਸੀ ਦੇ ਐਗਜ਼ਿਟ ਲੈ ਕੇ ਲਾਈਟ ਸਪੀਡ ਦੇ ਯਾਰਡ 'ਚ ਪਹੁੰਚ ਜਾਂਗੇ। ਚਲੋ ਬਈ ਵੀ ਟ੍ਰੇਲਰ ਕਰਤਾ ਡਰੋਪ, ਚੰਗਾ ਵੀ ਮਿੱਤਰੋ ਫਿਰ ਅੱਜ ਦੇ ਵਲੌਗ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਜਿਹੜੇ ਨੇ ਐਂਡ ਤੱਕ ਦੇਖਿਆ, ਅਤੇ ਹੁਣ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ, ਹੁਣ ਦੋ ਇਜਾਜ਼ਤ, ਹੁਣ ਚੱਲਦੇ ਆਪਾਂ ਘਰਾਂ ਨੂੰ।